मोदी साहब अपने मन की गल सुनाते रहते हैं, है ना, वार वार। तो यह भी भारत के मन की बात सुनो, बकायदे लोग मन की बात लिखते हैं, लोग अपने मन की बात लिखते हैं, बकायदा असं इन्हों पोस्ट करते हैं। देखो श्री नरेंद्र मोदी एक पोस्टा भेजते जी, हूँ तक हज़ार की गिनती भेज चुके हैं। गर्मी के कपड़े, चादर, चप्पल, तरपाल, मच्छरदानी, दवाइया, यह सारिया इकट्ठिया कीतिया जांदियां ने। बैंकों ने किसानों दी, बैंकों ने तो बैंक बखूबी अपनी सेवा निभा रही ने। ये बैंक थोड़ा लड़ तकड़िया रहनगियाँ, बिल्कुल तकड़िया रहनगियाँ। जी असं पहला भी गल कर चुके हैं, जिमें गुरु जी ने 20 रुपए का लंगर चलाया, सारी दुनिया अज भी छक रही, कोने कोने तो छक रही है। तो बैंक उन्होंने देन आ, साढ़े परमात्मा की देन आ, इदा ही चलदिया रहनगियाँ, दस दस वंदना चल दया रहनगियाँ। रावण ने भी पहला ही भुलेखा से भी मैं मारा मैं नहीं मर सकता, बट ये चीज़ा सब उन्होंने भुलेखे होंगे, तो इस चीज़ ना कोई एडा वो नहीं है। जीतांगे जीतांगे जरूर जीतांगे, इन्हें की जरूरत रोक लेंगे। ये पहला एक पंजाब कदे एक नहीं होया, कदे असी 47 अड़ाई असी एक नहीं होए, असी 84 अड़ाई असी एक नहीं होए। पहली बार होया आ कि 2020 दे विच असी एक हो चुके हैं, सारा पंजाब, हरियाणा, पंजाबीयत, ईवन पाकिस्तान जिहड़ा लैंदा पंजाब आ, जां साढ़े कैनेडा, अमेरिका, जिथे भी वसदे पंजाबी आ, इकट्ठे हो गए, सब तो वड्डी गल। किन्ने दिन हो गए, महीनों के महीने हो गए सारिआं नूं लगे होए, कुछ दिल्ली बैठे आ, जिहड़े साडे अर्गे दिल्ली नहीं जा सकदे ओह इत्थे शाम नूं इकट्ठे हो के लोकां नूं दस रहे आ वी की हो रहा की नहीं हो रहा। तो मैं अज तों 4 महीने पहला मोहाली आई सीगी, तो मैं सिर्फ इत्थे सुख नाल संगत सिर्फ वाधी देखी आ, घटदी नहीं देखी। कहिंदे ना वी किसान अपनी जमीन वेचदा है ना, तो उहदा खेती ही उहदा सारा बैकअप है, उहदे खेत ही। तो जो हुण इन्हां दा की आ कि बस यही चीज़ रह गई आ, तो जे वह खोलोंगे तो फिर किसान मर जाएगा। पर इन्हां नूं ये नहीं पता कि पंजाबियों ने पहले ही अपना सारा बंदोबस्त किया, हर घर च एक बंदा तो कनेडा आ, ये कुछ नहीं कर सकते। साडा बाई रह गए, बाई की भी खूबी दस दवा, नाल धरने च भी बैठे ने, पिछले लैपटॉप से नाल काम भी करते। बई देखो सारा कुछ मैनेज करना पैंदा, हुण काम भी करना, जे जेब 'च 4 पैसे होणगे 4 चों तां ही 2 लावांगे। मोर्चे नूं हुण जिहड़ी लोड़ हुंदी है ना, ते आपदी जरूरतां वी हुंदियां ने, ते सारा कुछ रल मिल के चलना पैंदा। देखो उन्हां दे कहणा सी अतवादी नहीं हो जांदे, तुहाडे सामणे जे उन्हां नूं अतवादी लगदे चक देणा अतवादियां नूं, चक देणा अतवादियां नूं, गोलियां मार देणा अतवादियां दे जे उन्हां नूं लगदा ही अतवादी। सत श्री अकाल, तुसीं जुड़ चुके हो अखर दे नाल, मैं आ करन। किसानी मोर्चा भावें दिल्ली भख्या होया, पंजाब दे हर शहर हर कोने दे विच इस मुद्दे की चर्चा है, किसानां दे हक दे विच हा दा नारा मारिया जा रहा है। इस वक्त असीं मोहाली दी सब तो वड्डी मार्केट च मौजूद हाँ, 3B2, इत्थे भी किसानां दे हक च आथण वेले नौजवान इकट्ठे हुंदे ने, किसानां दी सहायता दे लई मदद इकट्ठी कीती जांदी है, ते फिर दिल्ली नूं भेजी जांदी है। साडे नाल तुसीं पिछे देख सकदे हो एक बकायदा टेंट लगा होया है, किसान मजदूर एकतावाद एकता जिंदाबाद का नारा, तो कंट्रीब्यूशन जी इकट्ठी करके। बाई जिम्मी ने साडे नाल, बाई सत श्री अकाल, की हाल है तुहाडा? सत श्री अकाल जी, बहुत वधिया जी। फंडिंग नूं लैके बड़ियां चर्चावां होईयां, किसानां दीआं बैंकां ने छोटियां छोटियां बैंकां, किवें फिर बैंकां जिहड़ियां तकड़ियां? बैंकां पूरी अपने जान च है जी, साडा कंट्रीब्यूशन कर रहे हैं सारे असीं, तां जो भी फंडिंग इत्थों हुंदी है, जो भी समान दी उत्थे रिक्वायरमेंट हुंदी है, वो असीं इत्थों कंप्लीट करते हैं। जिवें पानी दा होया, चप्पलां होईयां, निक्कर होई, जां कुछ इहो जिहा जो भी यूजेबल जिहड़ा समान हैगा, वो असीं उत्थे पहुँचाने हैं। तां इह छोटियां छोटियां बैंकां साडियां किसानी दीआं चल रहीआं जी, छोटे छोटिया बैंकां चल रही। बई सत श्री अकाल, की हाल है तुहाडा? बहुत वधिया जी, बहुत वधिया। बाले दिन हो गए, 5वां महीना शुरू हो गया इस मोर्चे नूं, सरकार दा रवैया किवें देखदे हो? क्योंकि पहलां तां गल्लबात हो रही सी, गल्लबात टुट्टी नूं भी हुण करीब 2 महीने हो चले। सरकार तां वीरे पहलां तां विरोधी रही अपनी, पंजाब दी तां खास करके, ठीक है, तां इक अंडरस्टूड जी गल है। पहलां वी मीटिंगां दा कोई हल नहीं निकलिया, उह तां इक लोक दिखावा सी वी ठीक आ, हाँ सरकार फैसला करन नूं तैयार आ जां कोई वी आ, ठीक आ, बट इलैंड डटे होए आ, कोई गल नहीं, जब तक चलू सबर साथ दे रहा, क्योंकि हुण तां बाला समां पूरा पूरा वीरे, हुण तां होर जोश आ, गर्मी आ गई, शरीर खुल गए, हुण तां होर जोश दे विच आ। गल कहिंदे सी, कहिंदे इहनां कोले राशन रूशन मुक जू, मोर्चा चक लैणगे। अज तक वीरे गुरु दा लंगर कदे मुक्या? पंजाब दे विच किसे भी गुरद्वारा साहब चले जाओ, किसे भी होस ते चले जाओ, सभा ते देख लो, आपां हरेक साल देखदे आ, शहीदी जोड़ मेलियां ते ला लो, है ना, किते भी लंगर मुक्या? जे मुक्की गया लंगर कहदा, ठीक है, उत्थे लंगर चलते हैं, इदा वीरे कदे नहीं होंदा।
ਬਈ ਇਹ ਵੀ ਨੇ ਨੋ ਫਾਰਮਰਸ ਨੋ ਫੂਡ ਨੋ ਫਿਊਚਰ ਕਿਸਾਨਾਂ ਬਿਨਾਂ ਭਵਿੱਖ ਨਹੀਂ ਸਰਕਾਰਾਂ ਕਿਉਂ ਨਹੀਂ ਸਮਝ ਰਹੀਆਂ ਵੀ ਭਵਿੱਖ ਖਤਰੇ 'ਚ ਕਿਉਂ ਭੇਜ ਰਹੀਆਂ ਨੇ ਬਈ ਜੀ ਸਰਕਾਰਾਂ ਨੇ ਤਾਂ ਇਹ ਕੰਮ ਚਲਾਇਆ ਹੀ ਹੋਇਆ ਅਤੇ ਅਸੀਂ ਸਾਰੇ ਇੱਥੇ ਰਲ ਕੇ ਜੋ ਦਿੱਲੀ ਆਪਣਾ ਜਾ ਰਿਹਾ ਰਾਸ਼ਨ ਸਾਰਾ ਇੱਥੋਂ ਪਹੁੰਚਾ ਰਹੇ ਹਾਂ ਅਤੇ ਕਿਸੇ ਗੱਲ ਦੀ ਕਮੀ ਨਹੀਂ ਆਉਣ ਦਿੰਦੇ ਅਸੀਂ ਪਿੱਛੇ ਹਾਂਜੀ ਕਿਵੇਂ ਫਿਰ ਸ਼ਾਮੀ ਦਿਨੇ ਸਾਰਾ ਕੰਮ ਕਰਦੇ ਹੋ ਸ਼ਾਮੀ ਫਿਰ ਉਰੇ ਹਾਂਜੀ ਹਾਂਜੀ ਬਾਈ ਸਾਰੇ ਆਪਦਾ ਕੰਮ ਧੰਦਾ ਕਰਕੇ ਸਾਰੇ ਇੱਥੇ ਸ਼ਾਮ ਨੂੰ ਜਿਹਦੇ ਕੋਲ ਜਿੰਨਾ ਵੀ ਟਾਈਮ ਹੁੰਦਾ ਉਹ ਸਾਰੇ ਇੱਥੇ ਪਹੁੰਚਦੇ ਆ ਜੀ ਅਤੇ ਆਪਦਾ ਕੰਟਰੀਬਿਊਸ਼ਨ ਕਰਦੇ ਆ ਅਤੇ ਉਹ ਸਾਰੇ ਬਾਈ ਸਾਡੇ ਨਾਲ ਹੈਗੇ ਆ ਅਤੇ ਯੂਥ ਸਾਰਾ ਨਾਲ ਸਾਡੇ ਜੁੜਿਆ ਹੋਇਆ ਜੀ ਵੱਧ ਤੋਂ ਵੱਧ ਦਿਨ ਬਾਈ ਦਿਨ ਇੱਥੇ ਇਨਕਰੀਜ਼ ਹੋ ਰਿਹਾ ਕੰਮ ਕੰਮ ਇਨਕਰੀਜ਼ ਹੋ ਰਿਹਾ ਕੀ ਕਹਿੰਦੇ ਤੁਸੀਂ ਇੱਕ ਵੀਰੇ ਮੇਨ ਗੱਲ ਇਹ ਆ ਆਪਾਂ ਨੂੰ ਸਮਝਣ ਨੂੰ ਮੇਨ ਗੱਲ ਇਹ ਜ਼ਰੂਰੀ ਆ ਵੀ ਆਪਾਂ ਪੰਜਾਬ ਹੀ ਕਿਉਂ ਟਾਰਗੇਟ ਹੋਇਆ ਠੀਕ ਆ ਦੇਖੋ ਜ਼ਮੀਨ ਯੂਪੀ 'ਚ ਵੀ ਆ ਹਰਿਆਣੇ 'ਚ ਵੀ ਆ ਠੀਕ ਆ ਮਹਾਰਾਸ਼ਟਰ 'ਚ ਵੀ ਆ ਗੁਜਰਾਤ 'ਚ ਵੀ ਆ ਪੈਦਾਵਾਰ ਉੱਥੇ ਵੀ ਬਹੁਤ ਆ ਆਪਾਂ ਕਿਉਂ ਟਾਰਗੇਟ ਹੋਏ ਐਮਐਸਪੀ ਨੂੰ ਲੈ ਕੇ ਸੀ ਨਾ ਵੀ ਕਹਿੰਦੇ ਆ ਦੋ ਸੂਬਿਆਂ ਨੂੰ ਐਮਐਸਪੀ ਮਿਲ ਰਹੀ ਆ ਅਤੇ ਇਹਨਾਂ ਹੱਥ ਵਿੱਚ ਐਮਐਸਪੀ ਦਾ ਤਾਂ ਰੌਲਾ ਬਹੁਤ ਪਿੱਛੇ ਰਹਿ ਗਿਆ ਸਰਕਾਰ ਐਮਐਸਪੀ ਨਾਲ ਨਹੀਂ ਮਰਦੀ ਜਿੱਡੇ ਜਿੱਡੇ ਪਲਾਟ ਬਣੇ ਇਹਨਾਂ ਦੇ ਬਿਜ਼ਨਸ ਪਾਰਕ ਬਣੇ ਜਾਂ ਜੋ ਵੀ ਇਹਨਾਂ ਦੇ ਗਡਾਊਨ ਬਣੇ ਉਹ ਪੰਜਾਬ 'ਚ ਹੀ ਕਿਉਂ ਬਣੇ ਮੇਨ ਗੱਲ ਤਾਂ ਇਹ ਹੁੰਦੀ ਉਹ ਪੰਜਾਬ 'ਚ ਹੀ ਕਿਉਂ ਬਣੇ ਉੱਧਰ ਵੀ ਬਣ ਸਕਦੇ ਸੀ ਉਹ ਗੱਲ ਕੀ ਆ ਜੋ ਮੇਰੀ ਸੋਚ ਕਹਿੰਦੀ ਆ ਜਿੰਨਾ ਕੁ ਅਸੀਂ ਸਟੱਡੀ ਕਰਦੇ ਹਾਂ ਜਾਂ ਆਪਾਂ ਨੂੰ ਸੁਣਨ 'ਚ ਮਿਲਦਾ ਵਾ ਠੀਕ ਆ ਤੁਹਾਡੀ ਇੰਟਰਵਿਊਆਂ ਵੀ ਸੁਣਦੇ ਹਾਂ ਅਸੀਂ ਸਾਰੀਆਂ ਠੀਕ ਆ ਆਪਣੇ ਨਾਲ ਬਾਰਡਰ ਲੱਗਦਾ ਕਾਹਦਾ ਬਾਰਡਰ ਆ ਪਾਕਿਸਤਾਨ ਦਾ ਹੁਣ ਰੁਕਿਆ ਹੋਇਆ ਬੰਦ ਆ ਸਾਰਾ ਕੁਛ ਇੱਕ ਗੱਲ ਫਿਊਚਰ ਹੋਣੀ ਆ ਫਿਊਚਰ ਦੇ ਵਿੱਚ ਆਪਣਾ ਹੀ ਸਾਰਾ ਸਮਾਨ ਆਪਾਂ ਤੋਂ ਖਰੀਦ ਕੇ ਸਟੋਰ ਕਰਕੇ ਇੱਥੋਂ ਹੋਣਾ ਵਾ ਐਕਸਪੋਰਟ ਹੋਣਾ ਪਾਕਿਸਤਾਨ ਨੂੰ ਤੁਹਾਡੇ ਮੁਤਾਬਕ ਇੱਕ ਵੱਡੀ ਠੱਗੀ ਦੀ ਸਾਜ਼ ਵੀਰੇ ਡੈਫੀਨੇਟਲੀ ਤੁਸੀਂ ਮੈਨੂੰ ਇੱਕ ਗੱਲ ਦੱਸੋ ਕਰਾਚੀ ਤੋਂ ਪਿਆਜ਼ ਆਉਂਦਾ ਇਹਨਾਂ ਨੇ ਬੰਦ ਕਰਤਾ ਆਪਣੇ ਮਹਿੰਗਾਈ ਹੋ ਗਈ ਕਿਉਂਕਿ ਆਪਣੇ ਉੱਨੀ ਪੈਦਾਵਾਰ ਪਿਆਜ਼ ਦੀ ਨਹੀਂ ਹੁੰਦੀ ਸੇਮ ਯਾਰ ਉੱਥੇ ਆ ਜਿਹੜੀਆਂ ਚੀਜ਼ਾਂ ਦੀ ਆਪਣੇ ਪੈਦਾਵਾਰ ਹੁੰਦੀ ਆ ਉੱਥੇ ਘੱਟ ਹੁੰਦੀ ਆ ਹੁਣ ਤਾਂ ਐਕਸਪੋਰਟ ਹੀ ਆ ਬਾਈ ਆਪਾਂ ਨੂੰ ਚੌਥੇ ਦੇਸ਼ ਨਾਲ ਐਕਸਪੋਰਟ ਦਾ ਬਿਜ਼ਨਸ ਕਰਨ ਦੀ ਕੀ ਲੋੜ ਆ ਜਦ ਆਪਣੇ 20 ਕਿਲੋਮੀਟਰ ਦੇ ਉੱਪਰ ਬਾਏ ਬੱਸ ਬਾਏ ਟਰੱਕ ਬਾਏ ਟ੍ਰੇਨ ਹੋਊਗਾ ਬਿਲਕੁਲ ਆ ਸਾਰੀਆਂ ਚੀਜ਼ਾਂ ਧਿਆਨ ਕਿਸਾਨਾਂ ਦੇ ਕੋਲ ਐਡੀ ਪਾਵਰ ਨਹੀਂ ਹੈਗੀ ਵੀ ਅਸੀਂ ਉਹਨੂੰ ਸਟੋਰ ਕਰ ਲਈਏ ਐਡੇ ਗਡਾਊਨ ਅਸੀਂ ਬਣਾਉਣ ਜੋਗੇ ਨਹੀਂ ਹੈਗੇ ਇਹਨਾਂ ਦੇ ਕੋਲ ਬਜਟ ਦੀ ਘਾਟ ਨਹੀਂ ਹੈਗੀ ਠੀਕ ਆ ਜੀ ਮੇਨ ਗੱਲ ਉੱਥੇ ਹੀ ਆਉਣੀ ਆ ਆਪਣੀਆਂ ਫਸਲਾਂ ਦਾ ਆਪਾਂ ਤੋਂ ਹੀ ਖਰੀਦ ਕੇ ਵਪਾਰ ਤਾਂ ਇੱਥੇ ਹੀ ਚੱਲਣਾ ਅਮੀਰ ਕਿਹਨੇ ਹੋਣਾ ਅਮੀਰ ਨੇ ਅਮੀਰ ਹੋ ਹੀ ਜਾਣਾ ਬਿਲਕੁਲ ਆਹ ਇੱਕ ਚੀਜ਼ ਜਿਹੜੇ 3 ਕਾਨੂੰਨ ਉਹਦੇ ਬਾਰੇ ਜਾਗਰੂਕ ਵੀ ਕੀਤਾ ਜਾ ਰਿਹਾ ਹੈ ਇਹ ਉਹ ਪਰਚਾ ਹੈ ਮੀਡੀਆ ਦੀ ਰਿਪੋਰਟ ਇਸ ਪਰਚੇ ਦੇ ਆਲੇ ਦੁਆਲੇ ਘੁੰਮਣੀ ਚਾਹੀਦੀ ਸੀਗੀ ਲੇਕਿਨ ਹੋ ਕੁਝ ਉਲਟ ਰਿਹਾ ਬਾਈ ਏਜੰਡਾ ਤਾਂ ਕੁਝ ਹੋਰ ਹੀ ਦਿਖਾਈ ਜਾ ਰਿਹਾ ਨੈਸ਼ਨਲ ਮੀਡੀਆ ਵਕਾਊ ਮੀਡੀਆ ਜੀ ਉਹ ਇਸ ਚੀਜ਼ ਵੱਲ ਤਾਂ ਧਿਆਨ ਨਹੀਂ ਦੇ ਰਿਹਾ ਉਹ ਸੋ ਅਸੀਂ ਇਸ ਚੀਜ਼ ਨੂੰ ਅਸੀਂ ਆਪਣੇ ਹਿਸਾਬ ਨਾਲ ਜਿੰਨਾ ਛੋਟੇ ਲੈਵਲ 'ਤੇ ਜਾਂ ਜਿਵੇਂ ਵੀ ਪ੍ਰਮੋਟ ਕਰ ਰਹੇ ਹਾਂ ਅਸੀਂ ਇਹ 3 ਕਾਨੂੰਨ ਜਿਹੜੇ ਹੈਗੇ ਆ ਲਿਖੇ ਹੋਏ ਆ ਇਹਦੇ ਵਿੱਚ ਦੱਸਿਆ ਹੋਇਆ 3 ਕਾਨੂੰਨਾਂ ਬਾਰੇ ਜਿਹੜੇ ਸਾਡੇ ਲੋਕਾਂ ਨੂੰ ਨਹੀਂ ਪਤਾ ਹੈਗਾ ਅਸੀਂ ਉਹ ਚੀਜ਼ ਉਹਨਾਂ ਤੱਕ ਇਹ ਪਹੁੰਚਾ ਰਹੇ ਹਾਂ ਦੱਸ ਰਹੇ ਪਹੁੰਚਾ ਰਹੇ ਹਾਂ ਬਾਈ ਵੈਸੇ ਨਾ ਇੱਕ ਚੀਜ਼ ਦੇਖ ਕੇ ਦਿਲ ਖੁਸ਼ ਹੈ ਕਿ ਯੂਥ ਦਿਖਾਓ ਇੱਕ ਵਾਰੀ ਰਵੀ ਯੂਥ ਜਿਹੜਾ ਕਿਸਾਨਾਂ ਨਾਲ ਜੁੜਿਆ ਹੋਇਆ ਹੱਥਾਂ ਦੇ ਵਿੱਚ ਇਹਨਾਂ ਨੇ ਆਪਣੀ ਦਿਲ ਦੀ ਗੱਲ ਲਿਖੀ ਬਾਤ ਜ਼ਮੀਰ ਕੀ ਹੈ ਜ਼ਮੀਨ ਕੀ ਨਹੀਂ ਲੇਕਿਨ ਇੱਕ ਏਜੰਡਾ ਬਾਈ ਇਹ ਵੀ ਚੱਲਿਆ ਵੀ ਯੂਥ ਟੁੱਟ ਗਿਆ ਮੋਰਚੇ ਤੋਂ ਯੂਥ ਤਾਂ ਵਾਪਸ ਆ ਗਿਆ ਨਹੀਂ ਨਹੀਂ ਗਲਤ ਹੈ ਇਹ ਯੂਥ ਟੁੱਟਿਆ ਨਹੀਂ ਨਾ ਕਦੇ ਟੁੱਟੂਗਾ ਹੁਣ ਤਾਂ ਸਗੋਂ ਜਾਗ ਲੱਗ ਗਈ ਹੈ ਠੀਕ ਹੈ ਨਾ ਸਮਝਦੇ ਨਾ ਜਿਹੜੀ ਜਾਗ ਲੱਗ ਗਈ ਮੈਂ ਤੁਹਾਡੇ ਚੈਨਲ ਦੇ ਰਾਹੀਂ ਨਾ ਬਾਕੀ ਸਾਰਿਆਂ ਨੂੰ ਪਤਾ ਹੈ ਕਾਲੇ ਕਾਨੂੰਨਾਂ ਬਾਰੇ ਵੀ ਪਤਾ ਸਾਰਾ ਕੁਛ ਪਤਾ ਤੁਹਾਡੇ ਚੈਨਲ ਦੇ ਰਾਹੀਂ ਮੈਂ ਇੱਕ ਨਾ ਅਪੀਲ ਕਰਨਾ ਚਾਹੂੰਗਾ ਸਿਰਫ ਇਹ ਕਿ ਜੇ ਤੁਸੀਂ ਮਤਲਬ ਕਿ ਚੇਂਜ ਕਰਨਾ ਹਾਲਾਤ ਮਾਹੌਲ ਚੇਂਜ ਕਰਨੇ ਆ ਫਿਰ ਉੱਠੋ ਝੰਡਾ ਚੁੱਕੋ ਠੀਕ ਹੈ ਮੋਰਚਾ ਲਾ ਦਿਓ ਅਤੇ ਨਹੀਂ ਤਾਂ ਫਿਰ ਤੰਬੇ ਖਾਈ ਜਾਓ ਇਫ ਯੂ ਵੁੱਡ ਲਾਈਕ ਟੂ ਚੇਂਜ ਦਾ ਮਤਲਬ ਮੇਕ ਰੈਵੋਲੂਸ਼ਨ ਫਿਰ ਉੱਠੋ ਉਦਮ ਕਰੋ ਜ਼ਰੂਰੀ ਨਹੀਂ ਹੁਣ ਜਿੱਦਾਂ ਆਪਾਂ ਖੜ੍ਹਦੇ ਜਿੰਨਾ ਹਰ ਕੋਈ ਟਾਈਮ ਡਿਵੋਟ ਕਰਦਾ ਹੁੰਦਾ ਬਾਕੀ ਇੱਕ ਹੋਰ ਬੜਾ ਹੈਗਾ ਪੁਆਇੰਟ ਹੈ ਇੱਕ ਇੰਪੋਰਟੈਂਟ ਪੁਆਇੰਟ ਹੈ ਕਿ ਇਹ ਜਿਹੜੇ ਵੱਡੀਆਂ ਵੱਡੀਆਂ ਕੰਪਨੀਆਂ ਜਿਨ੍ਹਾਂ ਨੇ ਆ ਕੇ ਪੰਜਾਬ ਨੂੰ ਜਿਹੜੀ ਹੈਗੀ ਆ ਸਨ ਲੋਂਡਾ ਹੈ ਇਹਨਾਂ ਨੂੰ ਇਕਨੋਮਿਕਲੀ ਜਿਹੜਾ ਹੈਗਾ ਸੱਟ ਮਾਰੋ ਆਰਥਿਕ ਤੌਰ 'ਤੇ ਮੈਂ ਤੁਹਾਡੇ ਚੈਨਲ ਦੇ ਰਾਹੀਂ ਇਹ ਕਰੂੰਗਾ ਵੀ ਜਿਵੇਂ ਅਡਾਨੀ ਅੰਬਾਨੀ ਇਹਨਾਂ ਦੇ ਜਿਹੜੇ ਹੈਗੇ ਆ ਸਭ ਤੋਂ ਪਹਿਲਾਂ ਕਈ ਬਹੁਤ ਸਾਰੇ ਸਿਮ ਬੰਦ ਕੀਤੇ ਇਹਨਾਂ ਦੇ ਠੀਕ ਹੈ ਇਹਨਾਂ ਦੇ ਰਿਲਾਇੰਸ ਜਿੱਦਾਂ ਬੰਦ ਕਰਾਏ ਆ ਇਹਨਾਂ ਦੀਆਂ ਚੀਜ਼ਾਂ ਲੈਣੀਆਂ ਜਿਹੜੀਆਂ ਹੈਗੀਆਂ ਖਰੀਦ ਫਰੋਤ ਬਿਲਕੁਲ ਬੰਦ ਕਰ ਦਿਓ ਠੀਕ ਹੈ ਆਹ ਤਾਂ ਬਾਕੀ ਤਾਂ ਆਪਾਂ ਜਿਹੜਾ ਹੈਗਾ ਰੈਵੋਲੂਸ਼ਨ ਆ ਜਿੱਦਾਂ ਮੋਰਚੇ ਤਾਂ ਲਾਈ ਤੌਰ 'ਤੇ ਸੱਟ ਮਾਰੀ ਆਰਥਿਕ ਤੌਰ 'ਤੇ ਸੱਟ ਮਾਰੋ ਠੀਕ ਹੈ ਨਾ ਹਰ ਕੋਈ ਜੋ ਕੁਛ ਕਰ ਸਕਦਾ ਆਪਣਾ ਯੋਗਦਾਨ ਦੇ ਗੱਲ ਬਾਈ ਨੇ ਬੜੀ ਅਹਿਮ ਕਈ ਵੀ ਰੈਵੋਲਿਊਸ਼ਨ ਹੈ ਅਤੇ ਇਸ ਕ੍ਰਾਂਤੀ 'ਚ ਹਿੱਸਾ ਲੈਣਾ ਬਹੁਤ ਜ਼ਰੂਰੀ ਤਾਂ ਹੀ ਬਦਲਾ ਆਏਗਾ ਕਿਸਾਨ ਉੱਤੇ ਵਾਰ ਪੰਜਾਬ ਦੀ ਆਤਮਾ 'ਤੇ ਵਾਰ ਹੈ ਐਂ ਕਿਉਂ ਕਹਿਣਾ ਪੈ ਗਿਆ ਕਿਉਂਕਿ ਜਿਹੜਾ ਆਪਾਂ ਦੇਖਾਂਗੇ ਜੇ ਪੰਜਾਬ ਵਿੱਚ ਜੇ ਤੁਸੀਂ ਬਹੁਤਾਤ ਦੇਖੋ ਤਾਂ ਬਹੁਤਾਤ ਕਿਸਾਨੀ ਦੀ ਹੈ ਅਤੇ ਕਿਸਾਨੀ ਤੋਂ ਹੀ ਸਾਰਿਆਂ ਦੇ ਘਰ ਚੱਲਦੇ ਆ ਬਹੁਤਾਤ ਵਿੱਚ
जे तुसीं देखो किसानां विच वी जादी बहुता सिखां दी है, जिन्हां दा घर दा गुजारा ओह ज़्यादातर खेती करके चलदा। तो जे तुसीं उन्हां तों जिहड़ी खेती है जो सब कुछ मुक जांदा है, कहिंदे ना वी किसान अपनी जमीन वेचदा है ना, तो उहदा खेती ही उहदा सारा बैकअप है, उहदे खेत ही। तो हुण इन्हां दा की आ कि बस यही चीज़ रह गई आ, तो जे वह खोलोंगे तो फिर किसान मर जाएगा। पर इन्हां नूं ये नहीं पता कि पंजाबियों ने पहले ही अपना सारा बंदोबस्त किया, हर घर च एक बंदा तो कनेडा आ, ये कुछ नहीं कर सकते साडा। पर कहिंदे भी फंडिंग पाकिस्तानों आउंदी, कदी कहिंदे भी कनेडा बहुत पैसे, वह हुण इन्हां ने कुछ ना कुछ चाहिए। क्योंकि जे तुसीं देखो ना, सिखां तों अमीर कोई नहीं है, क्योंकि इन्हां दे दिल ही इन्ने वड्डे ने कि इन्हां नूं फर्क नहीं पैंदा, भावें थोड़ी होवे ना, फिर भी कोई भी इन्ना को आ जाए उन्हां नूं खवाउंदे ने। तो ये सोचते खरे कि इन्हां दे दिल वड्डे, उन्हां नूं ये चीज़ पता ही नहीं है, तो सोचते पता नहीं पैसा कित्थों आई जांदा है। तो फिर इस हिसाब नाल बिल्कुल ये सारिया चीज़ा ने, एक तुहानूं सुंदर तस्वीर दिखाउणा, बच्चा बच्चा झोकता है पंजाब ने, हरियाणा ने इस मोर्चे दे विच, मेरा पिंड मेरे खेत मैं एवें किवें देवां वेच। सो साडे नाल कुछ नौजवान बाई जी, बाले दिन हो गए, शामी इत्थे ही हुंदे हो तुसीं, रोज़ आउंदे हो, पर सरकार किवें देखदे हो रवैया, तो उस तरीके हुण तां गलबात भी नहीं हो रही बाई जी? असीं पहली गल तो मतलब कहना चाहुंदे आ कि मोर्चा बिल्कुल वधिया चल रहा, तो सरकार हुण तक बाई जी फिलहाल तो सरकार ने कुछ भी नहीं सुन रही साडी, ठीक आ। पर यह आ कि मतलब असीं पिछे नहीं रहना, डट के लगे हुए हैं, क्योंकि साढ़े हक ने, कल नूं साडा आने वाला फ्यूचर सानू भी पता भी किन्ना कु, मतलब ये कह सकते हैं कि साडा आने वाला फ्यूचर किन्ना कु बर्बाद जाएगा, ये सानू भी पता है भी कल नूं हुण जे हुण मतलब असी हुण नहीं खड़े होंगे। लोकतंत्र क्या जाता है, थोनू ऐ लग रहा भी लोगों लिए काम नहीं कोई भी हो रहा, उजाड़ा जा रहा? नहीं बई, लोगों लिए बिल्कुल भी काम नहीं होंगे हो रहा भी, जिधर तो हुण बीजेपी वाले रैली करते उधर तो करोना होंदा नहीं, तो जिधर हुण मतलब किसान खड़े आ, जां जिवें हुण मोहाली आ, मोहाली का तुम लाओ हूँ 9 बजे करोना आ जाता जी, सवेरे 5 बजे चल जाता, मैं तो यहोजा कभी सुनया नहीं गा। कैप्टन सरकार ने नवीं हदायत जारी करती, अच कानून होर सख्त हो गया, थोड़ा लगता है कि जो लॉकडाउन वालू स्थितियाँ जाए तो मोर्चे को ढा लगे भाई? मोर्चे को ढा नहीं लग सकता, मोर्चा बिल्कुल उदा ही चढ़ती कला च रहूगा, असी अपने पूरे मतलब जोर शोर न मोर्चे को मतलब संभाल के रखा, तो असी मतलब ये चाहते हाँ कि सानू साढ़े हक। यूथ है जिदे बारे अक्सर कहा जाता सी कि पंजाब दा यूथ नशा ने खा लिया तो बाहर नूं भज रहे ने, पर जदों हुण अपनी होंद की गल आई है तो बच्चा बच्चा झोंकता है पंजाब ने, पंजाब दीआं धीआं भी ने इस मोर्चे दे विच, बात जमीन की नहीं जमीर की है, जमीरा बाजा मारदा पूरिया है ना भी पंजाब उजाड़ा जा रहा है। हाँ जी सही गल है जी, की मतलब तुसीं शामी इकट्ठे हुंदे हो, किसान भी उत्थे लखां दी तादाद च बैठे ने, सरकार दे कन्नां ते जू नहीं सरक रही, ये सारिया स्थितियां नूं किवें रीड कर रहे हो, किवें देख जी? देखा जाए तो अज तक किन्ने दिन हो गए, महीनों के महीने हो गए सारे नूं लगे हुए, कुछ दिल्ली बैठे आ जिहड़े साडे अर्गे दिल्ली नहीं जा सकते, वो इत्थे शाम नूं इकट्ठे हो के लोगों नूं दस रहे भी की हो रहा की नहीं हो रहा। तो मैं अज तो 4 महीने पहला मोहाली आई सी, तो मैं सिर्फ इत्थे सुख नाल संगत सिर्फ वधदी देखी आ, घटदी नहीं देखी, तो बहुत खुशी हुंदी आ जदों अपनी यंग जनरेशन इन्हां गल्लां नाल जुड़दी आ। एजेंडे बहुत ने, एक एजेंडा यह भी चलिया कि भाई नौजवान तो टुट गए इस अंदोलन तो, नौजवान तो घर बह गए, दिल टुट गए उन्होंने, कोई इदा की कोई गल नहीं गी। जे तुसी इंस्टाग्राम फेसबुक टिकटॉक वगैरह कुछ भी चलाने हो तुसी देखोगे अजकल सारी टिकटॉक बैन, टिकटॉक बैन है, पर मैं अमेरिका तो हाँ उत्थे चलती हाँ, तो बाहर भी बहुत ज़्यादा रैलियाँ होंगे, बहुत अपनी जी यंग जनरेशन है ना अमेरिका च, सैन फ्रांसिस्को यानी कि न्यूयॉर्क जिते तुम मर्जी देख लो, आए संडे कोई ना कोई उत्थे रैली होंगी आ, तो बहुत खुशी होंगी आ साडी यंग जनरेशन किसानां नाल जो जुड़ते देखते हैं, उन्होंने हकां दे हक दे नाल खड़े देखते हैं, तो बहुत ज़्यादा खुशी होंगी। इदा की कोई गल नहीं गी भी जी यूथ आ टुट रही है, कोई गल नहीं। सो ये तस्वीर ने देखो जिमें जिमें समा लंघ रहा है, नौजवान आता है इस अंदोलन नाल जुड़ता है तो अपनी तख्ती फड़ के इतें खड़ जाता है। भाई सत श्री अकाल, की हाल? वधिया जी वधिया, तुसीं दसो जी किवें देख रहे हो अंदोलन? तो कहिंदे भी 5वें महीने च दाखल हो गया, सरकार उत्थे दी उत्थे ही खड़ी, कोई गल नहीं जी, आपां भी मोढ़े नाल मोढ़ा ला के खड़े हैं जी, जिन्ना तक मोदी हार नहीं मनदा आपां संघर्ष जारी रहेगा। तो ये जिहड़े कानून ने 3 मारू ने
ਇਹਨਾਂ ਕਰਕੇ ਹੀ ਲੋਕ ਸਾਰੇ ਆਪਣਾ ਟਾਈਮ ਹਰ ਰੋਜ਼ ਡੇਲੀ ਟਾਈਮ ਕੱਢਦੇ ਆ, ਕੋਈ 2 ਘੰਟੇ ਕੱਢਦਾ, ਕੋਈ ਘੰਟਾ ਕੱਢਦਾ, ਹਰੇਕ ਦੁਕਾਨਦਾਰ ਕੱਢਦਾ। ਉੱਦਾਂ ਕੰਮ ਕੀ ਕਰਦੇ? ਸਟੂਡੈਂਟ ਹਾਂ ਜੀ ਆਪਾਂ। ਮਤਲਬ ਪੜ੍ਹਾਈ ਵੀ ਜਾ ਰਹੀ ਹੈ ਤਾਂ ਸ਼ਾਮ ਨੂੰ ਆ ਕੇ ਤੁਸੀਂ? ਹਾਂਜੀ, ਆਪਣਾ ਜੀ ਰੋਜ਼ ਇੱਥੇ ਘੰਟਾ ਅੱਧਾ ਘੰਟਾ ਜਿੰਨਾ ਸਮਾਂ ਹੁੰਦਾ ਆਪਾਂ ਜ਼ਰੂਰ ਇੱਥੇ ਦਿੰਦੇ ਜੀ ਡੇਲੀ ਆ ਕੇ ਜੀ। ਹਾਂਜੀ ਬਿਲਕੁਲ। ਸੋ ਹਰ ਬੰਦਾ ਆਪਣੇ ਤਰੀਕੇ ਦੇ ਨਾਲ ਸਹਿਯੋਗ ਕਰ ਰਿਹਾ ਹੈ, ਹਰ ਬੰਦਾ ਚਾਹੁੰਦਾ ਹੈ ਕਿ ਮੈਂ ਆਪਣਾ ਹਿੱਸਾ ਇਸ ਅੰਦੋਲਨ 'ਚ ਪਾਵਾਂ। ਸੋ ਇਹ ਪ੍ਰਬੰਧਕ ਨੇ, ਇਹਨਾਂ ਨੇ ਇੱਕ ਬੀੜਾ ਚਲਾਇਆ ਸੀਗਾ ਮੋਹਾਲੀ ਦੇ ਵਿੱਚ ਵੀ ਕਿਸੇ ਤਰੀਕੇ ਇਕੱਠਾ ਕੀਤਾ ਜਾਵੇ, ਯੂਥ ਨੂੰ ਮੋਰਚੇ ਨਾਲ ਜੋੜਿਆ ਜਾਵੇ, ਤਾਂ ਯੂਥ ਅੱਜ ਖੜ੍ਹਾ ਹੈ ਪੂਰਾ। ਜੀ ਕਰਨ ਵੀਰੇ, ਬਿਲਕੁਲ ਸਹੀ ਕਹਿ ਰਹੇ ਹੋ ਤੁਸੀਂ, ਅਤੇ ਸਾਨੂੰ ਬਹੁਤ ਥੈਂਕ ਯੂ ਤੁਹਾਡਾ, ਤੁਸੀਂ ਇੱਥੇ ਸਾਨੂੰ ਕਵਰ ਕਰਨ ਲਈ ਆਏ ਹੋ। ਆਪਣਾ ਮੋਰਚੇ 'ਚ ਬਹੁਤ ਚੀਜ਼ਾਂ ਸਿੱਖੀਆਂ ਆ, ਪਰ ਸਭ ਤੋਂ ਯਾਰ ਮੇਨ ਚੀਜ਼ ਕੋਈ ਨਿਕਲ ਕੇ ਆਉਂਦੀ ਆ, ਉਹ ਇਹ ਹੁੰਦੀ ਆ, ਇੱਕ ਆ ਯੂਥ ਅਤੇ ਜਾਗਰੂਕਤਾ। ਪਹਿਲਾਂ ਇੱਕ ਆ, ਪੰਜਾਬ ਕਦੇ ਇੱਕ ਨਹੀਂ ਸੀ ਹੋਇਆ, ਕਦੇ ਅਸੀਂ 47 ਹੰਡਾਈ ਅਸੀਂ ਇੱਕ ਨਹੀਂ ਹੋਏ, ਅਸੀਂ 84 ਹੰਡਾਈ ਅਸੀਂ ਇੱਕ ਨਹੀਂ ਹੋਏ। ਪਹਿਲੀ ਵਾਰ ਹੋਇਆ ਆ ਕਿ 2020 ਦੇ ਵਿੱਚ ਅਸੀਂ ਇੱਕ ਹੋ ਚੁੱਕੇ ਹਾਂ, ਸਾਰਾ ਪੰਜਾਬ, ਹਰਿਆਣਾ, ਪੰਜਾਬੀਅਤ, ਈਵਨ ਪਾਕਿਸਤਾਨ 'ਚ ਜਿਹੜਾ ਲਹਿੰਦਾ ਪੰਜਾਬ ਆ, ਜਾਂ ਸਾਡੇ ਕੈਨੇਡਾ, ਅਮੈਰੀਕਾ, ਜਿੱਥੇ ਵੀ ਵੱਸਦੇ ਪੰਜਾਬੀ ਆ, ਇਕੱਠੇ ਹੋ ਗਏ, ਸਭ ਤੋਂ ਵੱਡੀ ਗੱਲ। ਦੂਸਰੀ ਗੱਲ ਹੈ ਜਾਗਰੂਕਤਾ। ਜਾਗਰੂਕਤਾ ਅਤੇ ਯੂਥ ਦੋਵੇਂ ਇੱਕ ਚੀਜ਼ ਹੀ ਆ ਸਕਦੇ ਆ। ਤੁਸੀਂ ਇੱਦਾਂ ਕਹਿ ਲਓ ਕਿ ਜਦੋਂ ਜਿੱਦਾਂ ਜਿੱਦਾਂ ਅਵੇਅਰਨੈਸ ਵੱਧ ਰਹੀ ਆ, ਜਿੱਦਾਂ ਜਿੱਦਾਂ ਅੰਦੋਲਨ ਲੰਮਾ ਚੱਲ ਰਿਹਾ, ਸਰਕਾਰਾਂ ਨੂੰ ਇਹ ਲੱਗ ਰਿਹਾ ਦਬੂਗਾ, ਪਰ ਉੰਨੀ ਜ਼ਿਆਦਾ ਅਵੇਅਰਨੈਸ ਵੱਧ ਲਈ, ਲੋਕ ਅਵੇਅਰ ਹੋ ਰਹੇ, ਯੂਥ ਇਹ ਜਿਹੜੇ ਕੱਲ੍ਹ ਕਹਿੰਦੇ ਸੀ ਨਹੀਂ ਮੋਦੀ ਸਹੀ ਆ, ਕਿਉਂਕਿ ਸੋਰਸ ਆਫ ਇਨਫੋਰਮੇਸ਼ਨ ਉਹਨਾਂ ਕੈਪਚਰ ਕਰਕੇ ਸਾਡੇ ਦਿਮਾਗ 'ਚ ਪਾਤਾ ਮੋਦੀ ਹੈ ਤਾਂ ਭਗਤਾਂ ਨਾਲ ਕਦੀ ਵਾਹ ਪਿਆ ਹੋ ਰਿਹਾ? ਬਹੁਤ ਬਹੁਤ ਵਾਰ ਪੈਂਦਾ ਆ, ਸਮਝਾ ਵੀ ਦੇਈਦਾ ਹਰ ਤਰੀਕੇ ਨਾਲ। ਜੇ ਤੁਸੀਂ ਕਿਸੇ ਨਾਲ ਡਾਇਲੋਗ ਕਰਨਾ ਚਾਹੁੰਦੇ ਹੋ ਨਾ, ਤੁਸੀਂ ਡਾਇਲੋਗ ਸਟੱਡੀ ਕਰਦੇ ਹੋ ਕਿ ਹਾਂ ਵੀਰੇ ਸਾਡੇ ਨਾਲ ਆ ਕੇ ਖੜ, ਸਹੀ ਸੋਚ, ਅਸੀਂ ਕੀ ਕਹਿ ਰਹੇ ਹਾਂ, ਅਸੀਂ ਆਪਦਾ ਡਾਇਲੋਗ ਕਨਵੇ ਕਰਦੇ ਹਾਂ ਕਿੱਦਾਂ, ਫਿਰ ਉਹਨਾਂ ਲੋਕਾਂ ਨੂੰ ਕਨਵਿੰਸ ਵੀ ਹੁੰਦਾ ਹਾਂ ਯਾਰ ਇਹ ਸਹੀ ਕਹਿ ਰਹੇ ਆ, ਕਿਤੇ ਨਾ ਕਿਤੇ ਇਹ ਸਹੀ ਨੇ। ਇਸ ਲਈ ਅੰਧ ਭਗਤਾਂ ਦੀ ਤਾਂ ਗੱਲ ਹੀ ਛੱਡ ਦਿਓ, ਅਸੀਂ ਉਹ ਤਖ਼ਤ ਹਲਾਤੇ ਆ ਜਿਹੜੇ ਕਦੇ ਆਪਦੇ ਆਪ ਨੂੰ ਕਹਿੰਦੇ ਹੁੰਦੇ ਸੀ ਅਸੀਂ ਹਾਂ ਤਾਂ ਮੁਮਕਿਨ ਆ, ਅੱਜ ਉਹ ਬੰਦੇ ਨੂੰ ਬਾਹਰ ਦੇਸ਼ 'ਚੋਂ ਬਾਹਰ ਨਹੀਂ ਨਿਕਲਣਾ, ਨਹੀਂ ਤਾਂ ਹਵਾਈ ਜਹਾਜ਼ ਤੋਂ ਥੱਲੇ ਨਹੀਂ ਸੀ ਉੱਤਰ ਰਿਹਾ। ਇਹ ਬਹੁਤ ਵੱਡਾ ਚੇਂਜ ਆ ਰਿਹਾ, ਅਸੀਂ ਇਹਨੂੰ ਇੱਥੋਂ ਤੱਕ ਸੀਮਤ ਨਾ ਵੇਖੀਏ ਕਿ ਇਹ ਚੀਜ਼ ਇੱਥੋਂ ਤੱਕ ਚੱਲ ਰਹੀ ਆ ਕਿ ਇਹ ਕਿਸਾਨੀ ਏਕਤਾ। ਤਾਂ ਇਹ ਕਹਿ ਰਹੇ ਨੇ ਵੀ ਪੰਜਾਬ 'ਚ ਸਰਕਾਰ ਬਣਾ ਕੇ ਬੈਠੇ ਆ ਭਾਜਪਾ ਵਾਲਿਆਂ, ਕਹਿੰਦੇ ਤਾਂ ਹੀ ਤਾਂ ਰੋਜ਼ ਬਾਹਰ ਆਉਂਦੇ ਰੈਲੀਆਂ ਕਰਨ, ਅਤੇ ਉਹਨਾਂ ਦਾ ਹਾਲਾਤ ਕੀ ਹੋ ਰਿਹਾ ਅੱਜ ਸਰਸੇ ਵਿੱਚ, ਜੋ ਹਾਲਾਤ ਹੋਇਆ 3 ਦਿਨ ਪਹਿਲਾਂ ਦੀ ਗੱਲ ਦੱਸਦਾ ਤੁਹਾਨੂੰ, ਜਿਹੜੇ ਦੁਸ਼ਯੰਤ ਚੌਟਾਲਾ ਦੀ ਕੋਠੀ ਤੋਂ 100 ਮੀਟਰ ਦੂਰ ਇੱਕ ਪੱਕਾ ਮੋਰਚਾ ਚੱਲ ਰਿਹਾ 130 ਦਿਨਾਂ ਤੋਂ। ਜੇ ਉਹ ਸਰਕਾਰ ਬਣਾਉਣਾ ਚਾਹੁੰਦੇ ਆ ਦੁਬਾਰਾ ਤਾਂ ਉਹਨੂੰ ਉਠਾ ਲੈਂਦੇ, ਉਹ ਨਹੀਂ ਉੱਠਿਆ। ਫਿਰ ਉਹਨਾਂ ਦੀ 100 ਮੀਟਰ ਦੀ ਦੂਰੀ ਤੋਂ ਇੱਕ ਕਿਸਾਨ ਚੌਂਕ ਬਣਾਇਆ ਗਿਆ, ਉੱਥੇ ਸ਼ਹੀਦਾਂ ਦੀ ਮਿੱਟੀ ਗਈ ਸੀ, ਉਹ ਪਹਿਲੇ ਦਿਨ ਉਹਨਾਂ ਨੇ ਢਾਹਤਾ, ਦੂਜੇ ਦਿਨ ਫਿਰ ਉੱਥੇ ਕਿਸਾਨ ਇਕੱਠੇ ਹੋਏ, ਉਹਨਾਂ ਨੇ ਫਿਰ ਠੋਕਿਆ ਚੌਂਕ। ਉਹ ਚੌਂਕ ਦੀ ਅੱਜ ਸਾਰੇ ਸੰਸਾਰ ਦੇ ਵਿੱਚ ਚੜ੍ਹਤ ਪੈ ਰਹੀ ਆ ਕਿਸਾਨਾਂ ਦੇ ਵਿੱਚ ਕਿ ਹਾਂ ਵੀ ਸਾਡੇ ਬੰਦਿਆਂ ਨੇ ਉੱਥੇ ਦੁਬਾਰਾ ਸਰਕਾਰ ਦੇ ਖਿਲਾਫ ਅੜ ਕੇ ਦੁਬਾਰਾ ਫਿਰ ਚੌਂਕ ਬਣਾ। ਸਾਰੀਆਂ ਚੀਜ਼ਾਂ ਹੋਈਆਂ ਬਾਈ, ਤੁਸੀਂ ਕਿਵੇਂ ਕਹਿੰਦੇ ਹੋ, ਦਾਅਵੇ ਹੋ ਰਹੇ ਨੇ ਵੱਡੇ ਵੱਡੇ ਕਿ ਭਾਜਪਾ ਕਹਿੰਦੇ ਵੀ ਪੰਜਾਬ 'ਚ ਸਰਕਾਰ ਬਣਾ ਜਾਵਾਂਗੇ 2022? ਮੰਜੀਆਂ ਭੋ ਨੇੜੇ ਹੀ ਆ, ਛੇਤੀ ਪਤਾ ਲੱਗ ਜਾਵੇ ਵਕਤ ਦੇ ਹਿਸਾਬ ਨਾਲ ਇਹਨਾਂ ਨੂੰ ਹੁਣ ਕਿੰਨੇ ਜਿੱਦਾਂ ਖਲੋਤੇ ਸੀ ਇਹਨਾਂ ਦੇ ਕੈਂਡੀਡੇਟ ਪਿੱਛੇ, ਜੇ ਮਿਊਂਸੀਪਲ ਕਾਰਪੋਰੇਸ਼ਨ ਦੀਆਂ ਲੋਕਾਂ ਨੇ ਇਹਨਾਂ ਨੂੰ ਵੜਨ ਨਹੀਂ ਦਿੱਤਾ, ਮੈਂ ਗਲੀਆਂ ਦੇ ਵਿੱਚ ਨਹੀਂ ਇਹਨਾਂ ਨੂੰ ਆਉਣ ਦਿੱਤਾ। ਇਹ ਤਾਂ ਫੈਕਟਰੀ 'ਚ ਹੈ ਸਾਰਾ, ਮੋਦੀ ਦਾ ਜਿਹੜਾ BJP ਦਾ ਸਾਰਾ ਕੁਛ ਫੈਕਟਰੀ 'ਚ ਹੈ, ਸ਼ੁਰੂ ਤੋਂ ਸਾਰਾ ਜਾਲੀ ਹੈ, ਇਹ ਪ੍ਰੋਜੈਕਟ ਕਰਦੇ ਆ ਸਿਰਫ ਹੁਣ। ਬਾਕੀ ਜਿੱਥੇ ਜਿੱਥੇ ਹੁਣ ਬੰਗਾਲ 'ਚ ਵੀ ਤੁਸੀਂ ਦੇਖ ਲਓ ਕਿੱਦਾਂ ਲੱਗਦਾ ਵੀ ਇਹ ਰਾਮ ਰਾਜ ਹੈ, ਕਿਉਂਕਿ ਜਨਤਾ ਤਾਂ ਲੱਖਾਂ ਦੀ ਗਿਣਤੀ 'ਚ ਬੈਠੀ, ਇੱਥੇ ਤੁਸੀਂ ਵੀ ਆਵਾਜ਼ਾਰ ਹੋ ਰਹੇ ਹੋ ਕਿ ਇਹ ਰਾਮ ਰਾਜ ਦੀ? ਨਹੀਂ ਨਹੀਂ, ਇਹ ਰਾਵਣ ਰਾਜ ਆ, ਰਾਮਰਾਜ ਨਹੀਂ, ਰਾਵਣ ਰਾਜ ਆ। ਅਤੇ ਬਸ ਲੋਕਾਂ ਦੀ ਸਿਰਫ ਇਹ ਜਾਗਰਿਤੀ ਥੋੜ੍ਹੀ, ਕਿਉਂਕਿ ਨਾ ਜਦੋਂ ਅੱਧੀ ਤੋਂ ਜ਼ਿਆਦਾ ਪ੍ਰਜਾ ਜਿਹੜੀ ਹੈਗੀ ਮੂਰਖ ਹੋਵੇ, ਅਤੇ ਇਹੋ ਜਿਹੇ ਸ਼ਾਸਕ ਜਿਹੜੇ ਹੈਗੇ ਆ ਉਹ ਰਾਜ ਕਰਦੇ ਆ, ਬਟ ਇਹ ਆ ਵੀ ਹੁਣ ਅਵੇਅਰਨੈਸ ਬੜੀ ਆ ਗਈ ਆ, ਲੋਕ ਸਿਆਣੇ ਹੋ ਗਏ ਆ। ਅਤੇ ਸਭ ਤੋਂ ਵੱਡੀ ਗੱਲ ਹੈਗੀ ਆ, ਤੁਸੀਂ ਹੁਣ ਦੇਖਿਆ ਛੋਟਾ ਜਿਹਾ ਬੱਚਾ, ਬੱਚੇ ਚੌਂਕਾਂ 'ਚ ਖਲੋਤੇ ਆ, ਤੁਸੀਂ ਹੁਣ ਇਹ ਸਵਾਲ ਪਹਿਲਾਂ ਕੀਤਾ ਸੀਗਾ ਵੀ ਯੂਥ ਟੁੱਟ ਗਿਆ, ਯੂਥ ਟੁੱਟਿਆ ਨਹੀਂ, ਜੁੜਨ ਡਿਆ, ਜੁੜਦਾ ਪਿਆ, ਯੂਥ ਜੁੜ ਗਏ ਆ, ਛੋਟੇ ਛੋਟੇ ਬੱਚੇ ਸਦ ਕੇ ਰੰਦਾ ਹੁਣ ਪ੍ਰੋਗਰਾਮ ਬਣ ਰਿਹਾ ਹੈ, ਲੱਗਦਾ ਵੀ ਸਰਕਾਰਾਂ ਹੁਣ ਹਿੱਲਣ। ਮੈਂ ਪਹਿਲਾਂ ਵੀ ਅਪੀਲ ਕੀਤੀ, ਹੁਣ ਮੈਂ ਇੱਕ ਹੋਰ ਅਪੀਲ ਕਰਦਾ ਆਪਣੇ ਸਿਰਫ ਨੋਟ ਓਨਲੀ ਯੂਥ, ਸਾਰਿਆਂ ਨੂੰ ਕਰਦਾ, ਇਕੱਲੇ ਪੰਜਾਬੀਆਂ ਨੂੰ ਨਹੀਂ, ਪੂਰੇ ਇੰਡੀਆ ਦੇ ਪੂਰੇ ਹਰ ਇੱਕ ਜਿਹੜੇ ਕਿਸਾਨ ਅੰਦੋਲਨ ਦੇ ਨਾਲ ਜੁੜੇ ਆ, ਕਿ ਇਹ ਜਿਹੜਾ ਸ਼ਾਂਤਮਈ ਜਿਹੜਾ ਹੈਗਾ ਬਹਿ ਕੇ ਚਲੋ ਚੱਲਣਾ ਆਪਾਂ ਇੱਦਾਂ ਹੀ ਹੈ, ਠੀਕ ਹੈ, ਬਟ ਹੁਣ ਸੰਸਦ ਘੇਰਨ ਦਾ ਜਿਹੜਾ ਹੈਗਾ ਅਗਲਾ ਆਪਾਂ ਸਟੈਪ ਥੋੜ੍ਹਾ ਜਿਹਾ ਗਾਂ, ਆਪਾਂ ਥੋੜ੍ਹਾ ਜਿਹਾ ਵਧੀਏ ਵੀ ਕੀ ਕਰਨਾ, ਇੱਦਾਂ ਜੂ ਨਹੀਂ ਰੇਂਗਣੀ ਇਹਨਾਂ ਦੇ, ਇੱਦਾਂ ਜੂ ਸੰਸਦ ਘੇਰਨਾ ਜੂ ਰੇਂਗੂ, ਪੂਰਾ ਭਰੋਸਾ। ਹਾਂ ਕਰਾਂਗੇ, ਕਿਉਂ ਨਹੀਂ, ਆਪਾਂ ਰੋਕਾਂਗੇ, ਆਪਾਂ ਚੱਕਾ ਜਾਮ ਨਾਕਾਬੰਦੀ ਸਭ ਕੁਝ ਕਰਾਂਗੇ ਜਥੇਬੰਦੀਆਂ ਦੇ ਨਾਲ। ਹਾਂ ਜਥੇਬੰਦੀਆਂ ਦੇ ਨਾਲ ਆ, ਸਾਰਿਆਂ ਦੇ ਨਾਲ ਹੀ ਆ, ਸਾਰੇ ਇਕੱਠੇ ਆ, ਕੋਈ ਨਹੀਂ ਆਪਣਾ। ਪਤਾ ਕੀ ਹੈ, ਇੱਕ ਘਰ ਦੇ ਵਿੱਚੋਂ ਜਦੋਂ ਇੱਕ ਚੀਜ਼ ਲੈਣੀ ਹੋਵੇ ਤਾਂ ਵੀ ਮਤਲਬ ਕਿ ਕਿਸੇ ਦੀ ਸਲਾਹ ਕੁਛ ਹੁੰਦੀ, ਜੇ TV ਲੈਣਾ ਹੋਵੇ, ਇੱਥੇ ਡਿਫਰੈਂਸ ਆਫ ਓਪੀਨੀਅਨ ਜਿਹੜਾ ਹਰੇਕ ਦਾ ਹੁੰਦਾ, ਬਟ ਅੰਦਰੋਂ ਅਸੀਂ ਸਾਰੇ ਇੱਕ। ਹਾਂ ਟਾਰਗੇਟ ਇੱਕੋ ਹੀ ਆ।
ਬਾਈ ਰਹਿ ਗਏ, ਬਾਈ ਦੀ ਵੀ ਖੂਬੀ ਦੱਸ ਦਵਾਂ, ਨਾਲ ਨਾਲ ਧਰਨੇ 'ਚ ਵੀ ਬੈਠੇ ਨੇ, ਪਿੱਛੇ ਲੈਪਟੋਪ 'ਤੇ ਨਾਲ ਕੰਮ ਵੀ ਕਰਦੇ ਹੈ ਬਾਈ। ਬਾਈ ਦੇਖੋ ਸਾਰਾ ਕੁਛ ਮੈਨੇਜ ਕਰਨਾ ਪੈਂਦਾ, ਹੁਣ ਕੰਮ ਵੀ ਕਰਨਾ, ਜੇ ਜੇਬ 'ਚ 4 ਪੈਸੇ ਹੋਣਗੇ 4 'ਚੋਂ ਤਾਂ ਹੀ 2 ਲਾਵਾਂਗੇ ਮੋਰਚੇ ਨੂੰ, ਹੁਣ ਜਿਹੜੀ ਲੋੜ ਹੁੰਦੀ ਹੈ ਨਾ, ਅਤੇ ਆਪਦੀ ਜ਼ਰੂਰਤਾਂ ਵੀ ਹੁੰਦੀਆਂ ਨੇ, ਅਤੇ ਸਾਰਾ ਕੁਛ ਰਲ ਮਿਲ ਕੇ ਚੱਲਣਾ ਪੈਂਦਾ। ਬਹੁਤ ਕੁਛ ਹੋ ਗਿਆ ਕਿਉਂਕਿ ਜੇ ਉੱਧਰ ਨੂੰ ਜਾਂਦੇ ਹਾਂ ਦਿੱਲੀ ਵੱਲ ਨੂੰ, ਉਹਨਾਂ ਨੂੰ ਕਿਸਾਨ ਨਹੀਂ ਅੱਤਵਾਦੀ ਦੀਦੇ। ਦੇਖੋ ਇਹ ਤਾਂ ਨਾ ਸਰ ਇੱਕ ਸਰਕਾਰਾਂ ਦੀ ਬਣਾਈ ਹੋਈ ਸਾਜਿਸ਼ ਹੁੰਦੀ ਹੈ, ਜਦੋਂ ਕਿਸੇ ਚੀਜ਼ ਨੂੰ ਉਹਨਾਂ ਨੇ ਪੋਟਰੇ ਕਰਨਾ ਹੁੰਦਾ ਨਾ। ਅਸੀਂ ਤੁਹਾਡਾ ਮੀਡੀਆ ਦਾ ਬਹੁਤ ਧੰਨਵਾਦ ਕਰਦੇ ਹਾਂ, ਤੁਸੀਂ ਜਿਹੜੇ ਹਿਸਾਬ ਨਾਲ ਸੱਚ ਨੂੰ ਪੱਖ ਰੱਖਦੇ ਹੋ, ਸੱਚ ਦਾ ਪੱਖ ਰੱਖਦੇ ਹੋ, ਚਾਹੇ ਕਿਸੇ ਪੱਖ ਦਾ ਵੀ ਹੈ ਨਾ, ਅਤੇ ਬਟ ਨੈਸ਼ਨਲ ਮੀਡੀਆ ਜਿਹੜਾ ਟੋਟਲੀ ਉਹਨਾਂ ਦੇ ਹੱਥਾਂ ਦੇ ਵਿੱਚ ਹੈ, ਉਹ ਤਾਂ ਜੇ ਉਹ ਕਹਿੰਦੇ ਨੇ ਹੁਣ ਦਿਨ ਨਹੀਂ ਰਾਤ ਹੈ, ਉਹ ਤਾਂ ਉਸ ਚੀਜ਼ ਨੂੰ ਐਗਰੀ ਕਰਦੀ ਹੈ ਨਾ। ਤਾਂ ਆਪਾਂ ਉਹ ਚੀਜ਼ਾਂ ਤੋਂ ਥੋੜ੍ਹਾ ਪਾਸੇ ਹਟ ਕੇ ਦੇਖੋ, ਉਹਨਾਂ ਦੇ ਕਹਿਣ ਨਾਲ ਅਸੀਂ ਅੱਤਵਾਦੀ ਨਹੀਂ ਹੋ ਜਾਂਦੇ ਤੁਹਾਡੇ ਸਾਹਮਣੇ, ਜੇ ਉਹਨਾਂ ਨੂੰ ਅੱਤਵਾਦੀ ਲੱਗਦੇ ਚੱਕ ਦੇਣ ਅੱਤਵਾਦੀਆਂ ਨੂੰ, ਚੱਕ ਦੇਣ ਅੱਤਵਾਦੀਆਂ ਨੂੰ, ਗੋਲੀਆਂ ਮਾਰ ਦੇਣ ਅੱਤਵਾਦੀਆਂ ਦੇ ਜੇ ਉਹਨਾਂ ਨੂੰ ਲੱਗਦਾ ਹੀ ਅੱਤਵਾਦੀ। ਤਾਂ ਇਸ ਕਰਕੇ ਇਹਦਾ ਅੱਤਵਾਦ, ਅਸੀਂ ਤਾਂ ਪੜ੍ਹੇ ਲਿਖੇ ਦੇਖੋ, ਸਾਡਾ ਇੱਥੇ ਵੀ ਜਿਹੜਾ ਟਾਰਗੇਟ ਬਾਈ ਜੀ ਨੇ, ਦੁੱਖ ਤਾਂ ਉੱਦਾਂ ਜਿਹੜੇ ਦੇਸ਼ ਦੀ ਇੰਨੀਆਂ ਸ਼ਹੀਦੀਆਂ ਦਿੱਤੀਆਂ ਹੋਣ, ਸਾਡੇ ਅੱਜ ਵੀ ਜਵਾਨ ਸਰਹੱਦਾਂ 'ਤੇ ਨੇ, ਜਦੋਂ ਐਂ ਅਟੈਕ ਲਾਤਾ ਜਾ। ਦੇਖੋ ਹੁਣ ਕੱਲ੍ਹ ਦੀ ਵੀ ਘਟਨਾ ਦੇਖੋ, CRPF ਦੇ ਉੱਤੇ ਜਿਹੜਾ ਅਟੈਕ ਹੋਇਆ, ਨਕਸਲ ਅਟੈਕ ਹੋਇਆ, 1 ਮਹੀਨਾ ਪਹਿਲਾਂ BJP ਦੇ ਕਿਸੇ ਲੀਡਰ ਨੇ ਹਾਲਾਂਕਿ ਇੰਟਰਵਿਊ ਦੇ ਵਿੱਚ ਬੋਲਿਆ ਵੀ, ਕਹਿੰਦਾ ਜੇ BJP ਨੂੰ ਸੀਟਾਂ ਜਿੱਤਣੀਆਂ ਨੇ ਤਾਂ BJP ਕੋਈ ਨਕਸਲ ਅਟੈਕ ਹੋਏਗਾ ਤਾਂ ਕਿ ਦੂਜੀ ਪਾਰਟੀ ਹਾਰ ਜਾਏ। ਉਹ ਹੋਇਆ ਕੱਲ੍ਹ, ਤੁਸੀਂ ਦੇਖਿਆ ਕੀ ਕੁਛ ਹੋਇਆ ਉੱਥੇ। ਦੇਖੋ ਮਾਮਾ ਵੀ ਅਟੈਕ ਹੋਇਆ ਸੀ, ਉਸ ਤੋਂ ਬਾਅਦ ਸਰਕਾਰ ਬਣ ਗਈ, ਸਰਕਾਰ ਬਣ ਗਈ। ਦੇਖੋ ਇਹ ਸਭ ਇਹਨਾਂ ਦੀ ਸਾਜਿਸ਼ਾਂ ਨੇ, ਅਦਰਵਾਈਜ਼ ਇਹ ਹਿੰਦੂ ਮੁਸਲਿਮ ਸਿੱਖ ਈਸਾਈ ਕੀ ਹੈ, ਹੁਣ ਤੁਸੀਂ ਖੜ੍ਹੇ ਹੋ, ਤੁਸੀਂ ਹੋਰ ਧਰਮ ਦੇ, ਮੈਂ ਹੋਰ ਧਰਮ ਦਾ, ਡਿਫਰੈਂਸ ਆ ਕੋਈ ਨਹੀਂ, ਕੋਈ ਡਿਫਰੈਂਸ। ਇਹ ਸਭ ਸਰਕਾਰਾਂ ਦੀ ਬਣਾਈ ਹੋਈ ਸਾਜਿਸ਼ਾਂ ਨੇ ਜੀ, ਹੋਰ ਕੁਛ ਵੀ ਨਹੀਂ ਹੈਗਾ ਇਹ। ਅਸੀਂ ਬੀਂਗ ਆ ਯੂਥ, ਅਸੀਂ ਸਾਰੇ ਇਕੱਠੇ ਰਹਿਣਾ ਚਾਹੁੰਦੇ ਹਾਂ, ਮੈਂ ਕਹਿੰਦਾ ਸਾਡੇ 'ਚ ਜਿੰਨੇ ਅਸੀਂ ਖੜ੍ਹੇ ਹਾਂ, ਅਸੀਂ ਸਭ ਅੱਡ ਧਰਮਾਂ ਨੂੰ ਬਿਲੋਂਗ ਕਰਦੇ ਹਾਂ, ਸਾਡੇ 'ਚ ਕੋਈ ਫਰਕ ਹੈ? ਲੱਗਦਾ ਵੀ ਸਰਕਾਰ ਨੇ ਹਰ ਤਰੀਕੇ ਦਾ ਏਜੰਡਾ ਚਲਾਇਆ, ਹੁਣ ਚਾਰੇ ਖਾਨੇ ਚਿੱਤ ਹੋ ਚੁੱਕੀ ਹੈ ਤਾਂ ਮੰਨਣੀ ਪਊਗੀ। ਦੇਖੋ ਸਰਕਾਰ ਨੂੰ ਕਿਸੇ ਵੀ ਹਾਲਾਤ 'ਚ ਮੰਨਣੀ ਪਊਗੀ, ਮੰਨੇ ਪਏ ਆ, ਮੰਨੇ ਪਏ ਆ। ਬਸ ਇੱਕ ਹੁੰਦੀ ਹੈ ਨਾ, ਜਦੋਂ ਕਿਸੇ ਦਾ ਹੰਕਾਰ ਟੁੱਟਦਾ, ਕਹਿੰਦੇ ਹੁੰਦੇ ਸਿਆਣੇ ਵੀ ਹੰਕਾਰ ਟੁੱਟਦਾ, ਉਹਨੂੰ ਥੋੜ੍ਹਾ ਸਮਾਂ ਲੱਗਦਾ ਹੁੰਦਾ, ਤਾਂ ਇਸ ਕਰਕੇ ਕੋਈ ਗੱਲ ਨਹੀਂ ਜੀ। ਜਿਵੇਂ ਭਾਈ ਨੇ ਵੀ ਕਿਹਾ ਵੀ ਰਾਵਣ ਰਾਜ ਹੈ, ਰਾਵਣ ਨੂੰ ਵੀ ਪਹਿਲਾਂ ਹੀ ਭੁਲੇਖਾ ਸੀ ਵੀ ਮੈਂ ਅਮਰ ਹਾਂ, ਮੈਂ ਨਹੀਂ ਮਰ ਸਕਦਾ, ਬਟ ਇਹ ਚੀਜ਼ਾਂ ਸਭ ਉਹਨਾਂ ਨੂੰ ਭੁਲੇਖੇ ਹੁੰਦੇ ਆ, ਤਾਂ ਇਸ ਚੀਜ਼ ਨਾਲ ਕੋਈ ਐਡਾ ਉਹ ਨਹੀਂ ਹੈ। ਜਿੱਤਾਂਗੇ, ਜਿੱਤਾਂਗੇ, ਜ਼ਰੂਰ ਜਿੱਤਾਂਗੇ, ਇਹਨਾਂ ਦੀ ਕੀ ਜ਼ਰੂਰਤ ਹੈ ਰੋਕ ਲੈਣਗੇ ਇਹ। ਬਿਲਕੁਲ ਬਾਈ, ਕਹਿੰਦੇ ਵੀ ਅੱਤ ਖੁਦਾ ਦਾ ਵੈਰ, ਅੱਤ ਹੋ ਗਈ ਆ, ਜੋ ਅੱਤ ਖੁਦਾ ਦਾ ਵੈਰ ਸੁਣਿਆ ਨਾ, ਅੱਤ ਖੁਦਾ ਦਾ ਵੈਰ, ਬਸ ਜਦੋਂ ਐਕਸਟ੍ਰੀਮ ਹੋ ਜਾਂਦੀ ਹੈ ਨਾ, ਅੱਤ ਹੋ ਜਾਂਦੀ ਹੈ, ਉਦੋਂ ਫਿਰ ਬੰਦੇ ਦੇ ਅੰਤ ਆ ਜਾਂਦਾ, ਉਦੋਂ ਅੱਤ ਖੁਦਾ ਦਾ ਵੈਰ ਟਿੱਪੀ ਬਣ ਜਾਂਦਾ ਫਿਰ ਹੈ। ਸੋ ਇੱਥੇ ਮੌਜੂਦ ਆ, ਗੱਲਬਾਤ ਕੀਤੀ, ਸਾਰਿਆਂ ਦੇ ਵਿਚਾਰ ਜਾਣੇ, ਇੱਕ ਵਾਰੀ ਉਹ ਪੜ੍ਹੋ ਤੁਸੀਂ, ਗਰਮੀ ਦੇ ਕੱਪੜੇ, ਚਾਦਰਾਂ, ਚੱਪਲਾਂ, ਤਰਪਾਲ, ਮੱਛਰਦਾਨੀ, ਦਵਾਈਆਂ, ਇਹ ਸਾਰੀਆਂ ਇਕੱਠੀਆਂ ਕੀਤੀਆਂ ਜਾਂਦੀਆਂ ਨੇ, ਇਹ ਬੈਂਕਾਂ ਨੇ ਕਿਸਾਨਾਂ ਦੀਆਂ, ਇਹ ਬੈਂਕਾਂ ਨੇ, ਅਤੇ ਬੈਂਕਾਂ ਬਖੂਬੀ ਆਪਣੀ ਸੇਵਾ ਨਿਭਾ ਰਹੀਆਂ ਨੇ, ਇਹ ਬੈਂਕਾਂ ਤੋਂ ਨਾਲ ਤਕੜੀਆਂ ਰਹਿਣਗੀਆਂ। ਬਿਲਕੁਲ ਤਕੜੀਆਂ ਰਹਿਣਗੀਆਂ ਜੀ, ਅਸੀਂ ਪਹਿਲਾਂ ਵੀ ਗੱਲ ਕਰ ਚੁੱਕੇ ਹਾਂ, ਜਿਵੇਂ ਗੁਰੂ ਜੀ ਨੇ 20 ਰੁਪਏ ਦਾ ਲੰਗਰ ਚਲਾਇਆ ਸੀ, ਸਾਰੀ ਦੁਨੀਆ ਅੱਜ ਵੀ ਛੱਕ ਰਹੀ, ਕੋਨੇ ਕੋਨੇ 'ਤੇ ਛੱਕ ਰਹੀ ਆ, ਅਤੇ ਬੈਂਕਾਂ ਉਹਨਾਂ ਦੀ ਦੇਣ ਆ, ਸਾਡੇ ਪਰਮਾਤਮਾ ਦੀ ਦੇਣ ਆ, ਇੱਦਾਂ ਹੀ ਚੱਲਦੀਆਂ ਰਹਿਣਗੀਆਂ, ਦਸਵੰਧਨਾ ਚੱਲਦੀਆਂ ਹੀ ਰਹਿਣਗੀਆਂ। ਆਖਰੀ 'ਚ ਤੁਸੀਂ ਕਹਿਣਾ ਚਾਹੁੰਦੇ ਹੋ? ਬਾਈ ਦੇਖੋ ਇੱਥੋਂ ਨਾ ਅਸੀਂ ਹੋਰ ਵੀ ਬਹੁਤ ਚੀਜ਼ਾਂ, ਜਿਵੇਂ ਇਹ ਤਾਂ ਚਲੋ ਡਰਾਈਵ ਅੱਡ ਹੋ ਗਈ, ਬਟ ਅਵੇਅਰਨੈਸ ਸਾਡਾ ਮੇਨ ਮਕਸਦ, ਬਾਈ ਜੀ ਨੇ ਉਹਨਾਂ ਨੇ ਵੀ ਕਿਹਾ ਵੀ ਅਵੇਅਰ ਕਰਨਾ, ਅਸੀਂ ਅੱਡ ਅੱਡ ਤਰ੍ਹਾਂ ਦੇ ਚਪਵਾਏ ਹੋਏ ਨੇ, ਇਹ ਬਿੱਲਾਂ ਦੇ ਉੱਤੇ ਆ, ਬਿੱਲਾਂ ਤੋਂ ਇਲਾਵਾ ਇੱਕ ਇਹ ਸਪੈਸ਼ਲ ਚਪਵਾਏ ਹੋਏ ਆ, ਇਹ ਹੈ ਜੀ ਭਾਰਤ ਕੇ ਮਨ ਕੀ ਬਾਤ ਸੁਣੋ। ਅਸੀਂ ਮੋਦੀ, ਅੱਜ ਮੈਂ ਕੈਮਰਾਮੈਨ ਬਾਈ ਨੂੰ ਵੀ ਕਹਾਂਗਾ ਵੀ ਥੋੜ੍ਹਾ ਜ਼ੂਮ ਕਰਕੇ ਇਹਨੂੰ ਦਿਖਾਇਓ, ਮੋਦੀ ਸਾਹਿਬ ਆਪਣੇ ਮਨ ਦੀ ਗੱਲ ਸੁਣਾਉਂਦੇ ਰਹਿੰਦੇ ਨੇ ਹੈ ਨਾ ਵਾਰ ਵਾਰ, ਤਾਂ ਇਹ ਆ ਵੀ ਭਾਰਤ ਕੇ ਮਨ ਕੀ ਬਾਤ ਸੁਣੋ। ਬਕਾਇਦੇ ਲੋਕ ਮਨ ਕੀ ਬਾਤ ਲਿਖਦੇ ਨੇ, ਲੋਕ ਆਪਣੇ ਮਨ ਦੀ ਬਾਤ ਲਿਖਦੇ ਨੇ, ਬਕਾਇਦਾ ਅਸੀਂ ਇਹਨਾਂ ਨੂੰ ਪੋਸਟ ਕਰਦੇ ਹਾਂ। ਦੇਖੋ ਸ਼੍ਰੀ ਨਰਿੰਦਰ ਮੋਦੀ ਨੇ ਪੋਸਟਾਂ ਭੇਜਤੀਆਂ ਦੀ, ਹੁਣ ਤੱਕ ਹਜ਼ਾਰਾਂ ਦੀ ਗਿਣਤੀ 'ਚ ਭੇਜ ਚੁੱਕੇ ਹਾਂ। ਉਡੀਕ ਰਹਿੰਦੀ ਹੈ ਵੀ ਐਤਕੀ ਮਨ ਕੀ ਬਾਤ 'ਚ ਜ਼ਿਕਰ ਹੋਵੇ। ਦੇਖੋ ਉਹਨਾਂ ਨੇ ਕਿਸਾਨਾਂ ਦਾ ਹੁਣ ਤੱਕ ਜ਼ਿਕਰ ਨਹੀਂ ਕੀਤਾ, ਸਾਡਾ ਕੰਮ ਹੈ ਉਹਨਾਂ ਨੂੰ ਵਾਰ ਵਾਰ ਇਹ ਚੀਜ਼ ਯਾਦ ਕਰਾਉਣਾ, ਉਹਨਾਂ ਦੇ ਮੂਹਰੇ ਰੱਖਣਾ ਵੀ ਆ। ਦੇਖੋ ਭਾਰਤ ਦਾ ਮਨ ਇਹ ਕਹਿੰਦਾ, ਨਾ ਕਿ ਜੋ ਤੁਸੀਂ ਕਹਿੰਦੇ ਹੋ, ਭਾਰਤ ਦਾ ਮਨ ਉਹ ਨਹੀਂ ਕਦੇ ਕਹਿੰਦਾ ਹੁੰਦਾ, ਇਹ ਵੇਖ ਲਓ ਭਾਰਤ ਦਾ ਮਨ ਇਹ ਕਹਿੰਦਾ, ਸਾਡਾ ਮਕਸਦ ਦੇਖੋ ਹੀ ਭੇਜਣਾ। ਤੁਹਾਨੂੰ ਐਂ ਲੱਗਦਾ ਵੀ ਕਿਤੇ ਸਰਕਾਰ ਇੰਡੀਆ ਨਾਲੋਂ ਵੱਖਰੇ ਨਜ਼ਰੀਏ ਨਾਲ ਪੰਜਾਬ ਨੂੰ ਦੇਖਦੀ ਹੈ, ਕਿਉਂਕਿ ਪੇਠੀ ਕਰਕੇ ਬੈਠੀ ਹੁਣ ਤਾਂ ਜੀ? ਦੇਖੋ ਪੰਜਾਬ ਕੀ ਹਰਿਆਣੇ ਨੂੰ ਵੀ ਸਰਕਾਰ ਉਸ ਨਜ਼ਰੀਏ ਨਾਲ ਦੇਖਣਾ ਸ਼ੁਰੂ ਹੋ ਗਈ, ਇੱਕ ਹੋ ਗਏ, ਉਹ ਤਾਂ ਕਦੇ ਵੀ ਨਹੀਂ ਚਾਹੁੰਦੇ ਵੀ ਅਸੀਂ ਇੱਕ ਹੋਈਏ। ਤਾਂ ਹੁਣ ਜਦੋਂ ਲੋਕਾਂ ਦਾ ਇੱਕ ਹੋਣਾ ਸ਼ੁਰੂ ਹੋਇਆ, ਉਦੋਂ ਉਹਨਾਂ ਦੇ ਜਿਹੜੇ ਮਕਸਦ ਨੇ ਉਹ ਫੇਲ ਹੋਣੇ ਸ਼ੁਰੂ ਹੋ ਜਾਂਦੇ ਨੇ, ਤਾਂ ਇਸ ਕਰਕੇ ਸਰਕਾਰਾਂ ਤਾਂ ਕਦੇ ਚਾਹੁੰਦੀਆਂ ਨਹੀਂ ਵੀ ਲੋਕ ਇਕੱਠੇ ਹੋਣ। ਬਸ ਇਹੀ ਬਿਲਕੁਲ ਆਖਰੀ ਸਵਾਲ ਬਾਈ ਤੁਹਾਨੂੰ ਹੈ ਵੀ ਮੋਰਚਾ ਲੰਮਾ ਚੱਲੇਗਾ ਤਾਂ ਮੰਨ ਕੇ ਚੱਲੀਏ, ਹੁਣ ਕੀ ਲੱਗਦਾ ਕਿ ਸਰਕਾਰ ਜਿਸ ਤਰੀਕੇ ਐਕਟ ਕਰ ਰਹੀ ਹੈ, ਮੰਨੇਗੀ ਸਾਡੀ ਕਿਸਾਨ? ਜਦੋਂ ਇੱਦਾਂ ਹੁੰਦਾ ਜੀ,
ਸਾਡੇ ਜਿਹੜੇ ਆਗੂ ਸੀ ਉਹ ਪਹਿਲਾਂ ਹੀ ਕਹਿ ਰਹੇ ਸੀ ਅਸੀਂ ਲੰਮਾ ਖੇਡਣਾ ਹੈ, ਅਸੀਂ ਟੈਸਟ ਮੈਚ ਲਈ ਖੇਡਣ ਲਈ ਆਏ ਹਾਂ, ਅਸੀਂ ਦੋ ਦਿਨਾਂ 'ਚ T20 ਖਤਮ ਨਹੀਂ ਕਰਨੀ, T20 ਖੇਡਦੇ ਅਸੀਂ ਟੈਸਟ ਖੇਡਣਾ ਹੈ, ਟੈਸਟ ਖੇਡਾਂਗੇ। ਸੋ ਬਹੁਤ ਬਹੁਤ ਧੰਨਵਾਦ। ਅਸੀਂ ਆਖਰੀ ਗੱਲ ਕੋਈ ਕਹਿਣਾ ਚਾਹੁੰਦੇ ਜੀ? ਸਤਿ ਸ਼੍ਰੀ ਅਕਾਲ ਜੀ, ਪਹਿਲਾਂ ਸਾਰੇ ਅੱਖਰ ਭਾਅ ਜੀ ਨੂੰ ਬਹੁਤ ਬਹੁਤ ਧੰਨਵਾਦ, ਸਾਰੇ ਮੀਡੀਆ ਦਾ ਧੰਨਵਾਦ ਕਰਦੇ ਹਾਂ। ਸੋ ਮੈਂ ਇੱਕ ਗੱਲ, ਸਾਡੇ ਗੁਰੂ ਗ੍ਰੰਥ ਸਾਹਿਬ ਮਹਾਰਾਜ 'ਚ ਵੀ ਲਿਖੀ ਵੀ ਹੈ, ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸੇਵੇ ਗੁਸਾਈਆਂ, ਕੋਈ ਅਲਾਏ, ਕੋਈ ਅੱਲਾ ਕਹਿੰਦਾ, ਕੋਈ ਰਾਮ ਕਹਿੰਦਾ, ਕੋਈ ਕੁਛ ਕਹਿੰਦਾ। ਆਹ ਅਸੀਂ ਪੰਜ ਉਂਗਲਾਂ ਦੇਖਦੇ ਹਾਂ, ਇਹ ਪੰਜ ਉਂਗਲਾਂ ਜਾਂ ਹੋਈਆਂ ਅਲੱਗ ਹੁੰਦੀਆਂ, ਹਰੇਕ ਕੋਈ ਆ ਕੇ ਡੰਡਾ ਮਾਰਨ ਦੀ ਕੋਸ਼ਿਸ਼ ਕਰਦਾ, ਹਰੇਕ ਕੋਈ ਆ ਕੇ ਉਹ ਕਰਨ ਦੀ ਕੋਸ਼ਿਸ਼ ਕਰਦਾ, ਪਰ ਜਾਂ ਪੰਜ ਉਂਗਲੀਆਂ ਇਕੱਠੀਆਂ ਹੋ ਜਾਂਦੀਆਂ ਨਾ, ਇਹ ਬਣ ਜਾਂਦਾ ਮੁੱਕਾ, ਜਾਂ ਸਾਰੇ ਹੋ ਕੇ ਇਕੱਠੇ ਹੋ ਕੇ ਕਰਦੇ ਨਾ, ਇਹੀ ਮੁੱਕਾ, ਸਾਰੇ ਜਿੰਨੇ ਵੀ ਹੈਗੇ ਆ ਮੁੱਕਾ ਮਾਰਨਾ, ਪਰ ਇੱਕ ਮੁੱਠ ਹੋ ਜਾਓ, ਤਗੜੇ ਹੋ ਜਾਓ, ਇੱਕ ਏਕਾ ਤਾਂ ਸਬਰ ਜਿਤਾਉਂਦਾ। ਇੱਕ ਨਾ ਵੀਰੇ, ਤੁਸੀਂ ਪਹਿਲਾਂ ਗੱਲ ਕੀਤੀ ਸੀ ਮੋਦੀ ਭਗਤ ਵਾਲੀ, ਵੀ ਹਾਵੀ ਹੋਏ ਨੇ ਪਹਿਲਾਂ ਸਾਡੇ 'ਤੇ ਆਏ ਬਹੁਤ ਸਾਰਾ ਕੁਛ, ਉਹ ਮੇਨ ਗੱਲ ਇਹ ਆ, ਕਿਸਾਨ ਏਡ ਮੋਹਾਲੀ ਦੇ ਨਾਂ 'ਤੇ ਇੰਸਟਾਗ੍ਰਾਮ 'ਤੇ ਪੇਜ ਆ ਸਾਡਾ, ਟਕੇ ਦਾ ਹਿਸਾਬ ਸਾਡੇ ਕੋਲ ਸਾਰਾ ਕੁਛ ਪਿਆ, ਇੱਥੇ ਆ ਜਾਵੇ, ਇੱਥੇ ਆ ਕੇ ਹਿਸਾਬ ਦੇਵਾਂਗੇ, ਇੱਥੇ ਬਿਠਾ ਕੇ ਦੇਵਾਂਗੇ। ਟਰੋਲਾਂ ਕਰਦੇ ਨੇ ਕਿ ਹਿਸਾਬ ਪੈਸੇ ਇਕੱਠੇ ਕਰਦਾ, ਸਾਨੂੰ ਇੱਥੇ ਆ ਕੇ ਕੋਈ ਪੁੱਛਦਾ ਵੀ ਤੁਸੀਂ ਜਾਂਦੇ ਵੀ ਹੋ ਕਿ ਨਹੀਂ ਜਾਂਦੇ, ਕਿ ਗੇੜੇ ਮਾਰੇ ਆਉਂਦੇ ਹੋ ਕਿ ਕਰੇ ਆਉਂਦੇ ਹੋ। ਸਾਡੇ ਮੁੰਡਿਆਂ ਨੇ ਦੋ ਘੜੀ ਜਿਹੜੀ ਗੱਡੀ ਹੱਕ ਕੇ ਇੱਥੋਂ ਲੈ ਕੇ ਗਏ ਨੇ, ਜਿਹੜਾ ਵਹੀਕਲ ਸਮਾਨ ਢੋਣ ਨੂੰ ਲੈ ਟਿੱਕ ਗਏ ਨੇ, ਉਹਨਾਂ ਦੇ ਵਿੱਚ ਤੇਲ ਵੀ ਦੋ ਘੜੀ ਪੱਲਿਓਂ ਪਾਇਆ ਵਾ, ਵੀ ਇੱਥੇ ਵਾਲਾ ਜਿਹੜਾ ਰੁਪਈਆ ਪਿਆ ਹੋਇਆ ਉਹ ਉੱਥੇ ਲੱਗੇ। ਕੋਈ ਨਾ ਭਾਈ, ਲੱਤਾਂ ਖਿੱਚਣ ਵਾਲੇ ਵੀ ਆਉਣਗੇ, ਚੰਗਾ ਕੰਮ ਜਦੋਂ ਹੁੰਦਾ। 2-4 ਮਹੀਨੇ ਹੋਰ ਚੱਲਣ ਦਿਓ, ਪੋਲੀਟਿਕਸ ਦੇ ਵਿੱਚ ਆਉਣ ਤੋਂ ਲੋਕ ਡਰਿਆ ਕਰਨਗੇ, ਕੱਪੜੇ ਪੱਟਣ ਲੱਗ ਗਏ, ਠੀਕ ਆ, ਇਹ ਆਪਾਂ ਨੂੰ ਸਭ ਨਾਲ ਪਤਾ, ਸਾਰਾ ਕੁਛ ਪਤਾ ਵਾ। ਪੋਲੀਟੀਕਲ ਲੀਡਰ ਤੁਸੀਂ ਸਰਕਾਰ ਬਣਾਉਣ ਦੀ ਗੱਲ ਕਰਦੇ ਹੋ, ਦੁਨੀਆ ਡਰਿਆ ਕਰੂ ਵੀ ਯਾਰ ਨਾ, ਸਾਨੂੰ ਪੋਲੀਟਿਕਸ ਨਾਲ ਨਾ ਜੁੜੋ। ਆਖਰੀ ਇੱਕ ਮਿੰਟ, ਮੈਂ ਕਿਹਾ ਜਿੱਦਾਂ ਹੁਣ ਛੋਟੇ ਵੀਰ ਨੇ ਸਵਾਲ ਕੀਤਾ ਵੀ ਕੋਈ ਆਪਾਂ ਕਿਸੇ ਨੂੰ ਜਸਟੀਫਿਕੇਸ਼ਨ ਨਹੀਂ ਦੇਣੀ, ਕੋਈ ਅਕਾਊਂਟੇਬਿਲਟੀ ਨਹੀਂ ਸਾਡੀ, ਕੋਈ ਆਪਾਂ ਸੇਵਾ ਕਰਦੇ, ਆਪਾਂ ਆਪਣੇ ਹੱਕ ਦੇ ਲਈ ਲੜ ਰਹੇ ਹਾਂ, ਠੀਕ ਹੈ ਨਾ। ਹੁਣ ਜਿਵੇਂ ਤੁਸੀਂ ਪੁੱਛਿਆ ਸੀ ਵੀ ਭਾਰ ਲੱਤਾਂ ਭਾਰ ਕਿੱਦਾਂ ਝੱਲਣ, ਕਿਉਂਕਿ ਨਾ ਕਈ ਵਾਰੀ ਕਹਿੰਦੇ ਹੁੰਦੇ ਜਦੋਂ ਘਰ 'ਚ ਨਿਆਣਾ ਸ਼ਰਾਰਤਾਂ ਇੱਦਾਂ ਕਰਦਾ, ਕਹਿੰਦਾ ਚੜ੍ਹਾ 'ਤੇ ਚੰਦ, ਪਰ ਜਦੋਂ ਚੰਦ ਚੜ੍ਹਦਾ ਤਾਂ ਦੇਖਦੀ ਦੁਨੀਆ, ਇਹ ਦੇਖੂਗੀ, ਕਿਉਂਕਿ ਹੁਣ ਯੂਥ ਹੈ ਨਾਲ, ਜਥੇਬੰਦੀਆਂ ਦੇ ਨਾਲ ਯੂਥ ਵੀ ਹੈ, ਬੱਚਾ ਨਾਲ ਹੈ, ਠੀਕ ਹੈ ਕਿ ਨਹੀਂ। ਸੋ ਗੱਲਬਾਤ ਕੀਤੀ ਉਹਨਾਂ ਲੋਕਾਂ ਲਈ, ਇਹ ਚਪੇੜ ਵਰਗੀ ਵੀਡੀਓ ਆ, ਜਿਹੜੇ ਕਹਿੰਦੇ ਵੀ ਯੂਥ ਟੁੱਟ ਗਿਆ ਜਥੇਬੰਦੀਆਂ ਤੋਂ ਮੋਰਚੇ 'ਚੋਂ ਵਾਪਸ ਆ ਗਿਆ। ਯੂਥ ਤਾਂ ਭਾਈ ਫਸਲਾਂ ਵੀ ਵੱਢਣ ਆਇਆ, ਕਣਕਾਂ ਵੱਢ ਰਿਹਾ, ਉਹ ਵੀ ਕੰਮ ਜ਼ਰੂਰੀ, ਅਤੇ ਯੂਥ ਤੁਸੀਂ ਦੇਖੋ ਪੰਜਾਬ ਦੇ ਹਰ ਕੋਨੇ ਦੇ ਵਿੱਚ ਮੋਰਚਾ ਵੀ ਸਾਂਭ ਕੇ ਬੈਠਾ ਹੈ। ਆਪਣੇ ਸਹਿਯੋਗੀ ਰਵੀ ਸ਼ੰਕਰ ਦੇ ਨਾਲ ਕਰਨ ਸ਼ਰਮਾ, ਅੱਖਰ ਦੇ ਲਈ।